ਖੁਸਰੀ ਏ ਹਾਂ ਤੇ ਇੱਕ ਫੋਟੋ ਹੈ ਹੈ ਕੀ ਕਰਨੀ ਮੈਂ ਕੁੱਤੇ ਦਾ ਸ਼ਨਾਤ ਕਾਰਡ ਬਣਾਉਣਾ ਹੈ ਤੇ ਮਰੇ ਕਿਸੇ ਨਰ ਦੀ ਲੱਭ ਆਪਣੀ ਵਾਲਾ ਮੈਂ ਮਾਦੀ ਦੀ ਬਣਾਉਣੀ ਓਏ ਤੂੰ ਇਹਦੇ ਨਾਲ ਪਿਆਰ ਕਰਨ ਏ ਮੇਰੀ ਛਾਤੀ ਤੇ ਮੈਂ ਦਾ ਬਲੋਚ ਹਾਂ ਓਏ ਤੇ ਨਾਲ ਤਗੜਾ ਸਵੇਰੇ ਸਵੇਰੇ ਚਿਛੜਾ ਕਸਾਈ ਕੁੱਤੇ ਦੇ ਮੂੰਹ ਤੇ ਮਾਰਦਾ ਨੋਚ ਆ ਪ੍ਰਾਣੇ ਰਕਸ਼ੇ ਵੇਖੇ ਨੇ ਹਾਂ ਉਹਨਾਂ ਦੇ ਬੰਪਰ ਤੇ ਤੇਰੇ ਨਾਲ ਦੀ ਚੀਲ ਵੀ ਲੱਗੀ ਹੁੰਦੀ ਸੀ ਉਹਦੇ ਤੋਂ ਉੱਤੇ ਇੱਕ ਵੈਪਰ ਵੀ ਹੁੰਦਾ ਹਾਂ ਉਹਦੇ ਨਾਲ ਤੇਰੇ ਤਰ੍ਹਾਂ ਦੀ ਲੂੰਬੜ ਦੀ ਦੁੰਬ ਵੀ ਟੰਗੀ ਹੁੰਦੀ ਸੀ ਨਹੀਂ ਐਡੀ ਤਾਂ ਸ਼ੌਕੀ ਨਾ ਹਾਂ ਜਿਹੜੀ ਮਲਮ ਮਲਮ ਤੇ ਆਂ ਗੁਦਲੀ ਗੁਦਲੀ ਜੀ ਹੁੰਦੀ ਹਾਂ ਤੇ ਮਜ਼ਾ ਉਦੋਂ ਆਉਂਦਾ ਸੀ ਜਦੋਂ ਮੀਂਹ ਚ ਭਿੱਜੀ ਹੁੰਦੀ ਸੀ ਵੇਖ ਮੇਰਾ ਮੁਰਾਦ ਕਿੱਡਾ ਸ਼ੀ ਜ਼ਰਾ ਐਂਜ ਕਰਕੇ ਵਹਾਂ ਕੌਣ ਮੇਰਾ ਮੁਰਾਦ ਕਦੀ ਕਰਾਚੀ ਗਈ ਹਾਂ ਇੰਜ ਕਰਕੇ ਜਿਸ ਵੇਲੇ ਸਮੁੰਦਰ ਦੀਆਂ ਲਹਿਰਾਂ ਆ ਕੇ ਚਟਾਨਾਂ ਨਾਲ ਵੱਜ ਕੇ ਵਾਪਸ ਜਾਂਦੀਆਂ ਹਾਂ ਟੋਏ ਚ ਇੰਜ ਦਾ ਛਿੱਤਰ ਵੀ ਇੰਜ ਇੰਜ ਕਰ ਰਿਹਾ ਮਹਿੰਗੀ ਗੱਡੀ ਹਾਂ ਸ਼ਾਤੀਏ ਮਹਿੰਗੀ ਗੱਡੀ ਲਈ ਹੈ ਨਾ ਹਾਂ ਤੇ ਡੈਸ਼ਬੋਰਡ ਤੇ ਇੱਕ ਨਿੱਕਾ ਜਿਹਾ ਕੁੱਤਾ ਲੱਗਾ ਹੁੰਦਾ ਹੈ ਇਹਨਾਂ ਨਾਲ ਦਾ ਹਾਂ ਹਾਂ ਬ੍ਰੇਕ ਮਾਰੋ ਨਾ ਇੰਜ ਕਰਕੇ ਤੇ ਗੋਇੰਜ ਨਹੀਂ ਕਰਦਾ पाकिस्तान अपना पाकिस्तानी बलोच है तू ही मेरी हीरे नहीं हीरे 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 नु ला के तारे मीरे कई जा रहे हीरे मेनू कई जा रहे है मेरी हीरे और रांझिया अपने हीर परा कि भैन पेश कर मेरी शकी है नहीं मेरी हीरे नहीं ओए के सिंगे ओए नहीं रांझिया ਸੀ ਨਹੀਂ ਨਹੀਂ ਹੋ ਓਏ ਇਹ ਤੇ ਧੁੱਪਾਂ 'ਚ ਫਿਰ ਫਿਰ ਕੇ ਫੁੱਲ ਗਈ ਏ ਓਏ ਪਰਾ ਮਾਰਵੇ ਧੁੱਪਾਂ 'ਚ ਫਿਰ ਫਿਰ ਘਰੋਂ ਕੁਲਾੜੀ ਲੈ ਕੇ ਨਾ ਤੇ ਲੱਕੜੀਆਂ ਵੱਢਣ ਆਏ ਅੱਛਾ ਮੁਲਕੇ 'ਚ ਦਰਖਤ ਰਿਹਾ ਕੋਈ ਨਹੀਂ ਹਾਂ ਉਸੇ ਕੁਹਾੜੀ ਨਾਲ ਬਹਿ ਕੇ ਮੂੰਹ ਤਿੱਖਾ ਕਰਦਾ ਰਿਹਾ ਪਰ ਜਿਹੜੀ ਗੁੱਲੀ ਮੈਂ ਘੜੀ ਆ ਉਹ ਖਲੋਤੀ ਏ ਅੱਛਾ ਬਲੋਜ ਸਾਹਿਬ ਐ ਨਾ ਕੁਹਾੜੀ ਮੂੰਹ ਕੋਲ ਨਾ ਕਰਿਆ ਕਰੋ ਇੰਜ ਲੱਗਦਾ ਜਿਵੇਂ ਦੋ ਨੇ बलोच का मूह वेखना है ना तो खोते दियां लत्तां च वेख तू ना हस तू भी नाल वज रहा होना तीन मंजियां मोटे वाण वालियां दो तंबू एक मज एक नाल छोटी टॉमी ਬਲੋਚ ਨੂੰ ਅੱਲਾ ਨੇ ਸਾਰਾ ਕੁਛ ਦਿੱਤਾ ਹੈ ਫੇਰ ਕੀ ਹੋਇਆ ਜਿੰਨੇ ਨਕਸ਼ੇ ਨਹੀਂ ਦਿੱਤੇ ਆਨੇ ਪੁੱਛ ਲਿਆ ਇਹ ਉਹ ਕਿਸੇ ਯਕਦਮ ਠੰਡੀ ਕਰਨ ਵਾਲੀ ਔਰਤ ਆ ਬੱਚੇ ਆ ਓਏ ਉਹ ਕਿਹੜੀ ਔਰਤ ਹੈ ਜਿਹੜੀ ਯਕ ਜਿਹੜੀ ਜਾਂਦੀ ਆਉਂ ਤੇ ਚਲੋ ਘਰ ਬਸ ਜਿੱਦਾਂ ਤਮਾਸ਼ਬੀਨ ਖੁਸਰਿਆਂ ਤੇ ਡੇਰੇ ਤੇ ਜਾਂਦੇ ਨੇ ਨਾ ਹਾਂ ਤੇ ਸਭ ਤੋਂ ਪਹਿਲੇ ਉਹ ਤੇਰੇ ਮੂੰਹ ਅਗਰਾ ਕੱਢਦੇ ਨੇ अस्तगफिरुल्लाह बलोच बने हैं।
ਕਰੀ ਆਉਂਦੇ ਆ ਸਾਡੇ ਬਲੋਚਾਂ ਦੇ ਵਿੱਚ ਤੇ ਹੁੰਦਾ ਹੀ ਨਹੀਂ ਹੋਰ ਤੋਬਾ ਮੇਰੀ ਗੱਲ ਸੁਣੀ ਫੰਕਸ਼ਨ ਤੇ ਗਈ ਹੈ ਕਦੀ ਮੈਂ ਤੇ ਇੱਕ ਹੀ ਫੰਕਸ਼ਨ ਤੇ ਜਾਣੀ ਆ ਅੱਗੇ ਉਤਰੇ ਆਪ ਰਾਜ ਜਾਂਦੇ ਨੇ ਇਹ ਕਲਾਰੇ ਫੰਕਸ਼ਨ ਵਾਲੀ ਨਹੀਂ ਹੈ ਇਹ ਕਿਹੜੀ ਹੈ ਇਹ ਕੰਮ ਵਾਲੀ ਹੈ ਫੰਕਸ਼ਨ ਤੇ ਗਈ ਹੈ ਕਲਾਸ ਕੇ ਅੱਛਾ ਉੱਥੇ 50,000 ਰੁਪਇਆ ਹੋਇਆ ਨਾ ਨਾਲ 50,000 ਉਂਗਲਾਂ ਹੋ ਗਈਆਂ ਗਿਣ ਗਿਣ ਕੇ ਦੇ ਇਹ ਜਿਹੜਾ ਰਾਂਝਾ ਹੀ ਨਾ ਹਾਂ ਬੜੀਆਂ ਹੀੜੀਆਂ ਮੱਝਾਂ ਚਾਰਦਾ ਹੀ ਪਿਆ ਅੱਛਾ ਇਹ ਗਰਮੀਆਂ ਨੂੰ ਰਾਤ ਦੇ ਦਿਨ ਦੇ 12 ਵਜੇ ਨਾ ਹਾਂ ਮਾਜੀ ਦੀ ਪੂਛਲ ਚੁੱਕ ਕੇ ਗਾਣ ਡਿਆ ਸੀ ਕੀ ਜੋ ਮੇਰਾ ਜੁਮਾਂ ਤੇਰੀ ਪੂਛਲ ਚੁੱਕ ਕੇ ਜੁਮਾਂ ਮੱਝ ਨੇ ਗੋਇਆ ਕੀਤਾ ਹਾਂ ਤੇ ਬਲੋਚ ਕਹਿੰਦਾ ਹੈਪੀ ਬਰਥਡੇ ਟੂ ਯੂ ਓਏ ਇਹਨਾਂ ਦਾ ਵਿਆਹ ਕਰਾਵੇ ਰਾਂਝੇ ਵਿੱਚ ਚੱਲ ਸਾਰੇ ਵਿਆਹ ਕਰਾਵੇ ਇਹਨਾਂ ਦਾ ਵਿਆਹ ਹਾਂ ਇਹ ਮੇਰੀ ਸਤੀ ਹੈ ਆ ਤੁਮੀ ਤੇ ਆਸ਼ਿਕ ਤੇ ਮਜਨੂ ਹੈ ਪਰ ਫੇਰੇ ਮੇਰੀ ਸਤੀ ਸੋਹਣਿਆ ਸੁਹਾਗ ਰਾਤ ਨੂੰ ਮੂੰਹ ਨੂੰ ਜ਼ਿਪ ਲਵਾ ਲਈ ਮੈਂ ਕਿਹੜੀ ਗੱਲ ਕਰਨੀ ਮੈਂ ਤੇ ਪੁੱਤਰ ਚੁੱਪ ਕਰਕੇ ਕੰਮ ਕਰਨਾ ਓਏ ਯਾਦ ਹੀ ਬਲੋਚਾ ਜਦੋਂ ਤੂੰ ਪਹਿਲੀ ਵਾਰੀ ਝੋਟਾ ਵੇਖਿਆ ਤੇ ਉਹਦੇ ਨਾਲ ਪਾਣੀ ਪੀਣ ਲੱਗ ਪਏ ਓਏ ਸਾਡੇ ਉੱਥੇ ਬਲੋਠਾ ਦੇ ਰਿਵਾਜ ਨਹੀਂ ਹੈਗਾ ਕੁੱਤੀ ਨੇ ਪਰਚਾ ਕਰਾਇਆ ਹੀ ਤੇਰੇ ਬਲੋਚ ਤੇ ਉਹ ਕੀ ਚੁੰਮੀ ਲੈ ਕੇ ਦੌੜ ਜਾਂਦਾ ਬਲੋਚ ਮੈਂ ਕੀ ਸੁਣ ਰਹੀ ਆ ਤੁਹਾਨੂੰ ਪਤਾ ਸ਼ੇਰ ਦੀ ਸਵਾਰੀ ਕਰਦਾ ਏ ਚਿੱਚੜ ਇੱਥੇ ਲੱਗਾ ਹੁੰਦਾ ਸੁਹਾਗ ਰਾਤ ਨੂੰ ਤੂੰ ਦੁੱਧ ਲਾਜ਼ਮੀ ਪੀਣਾ ਹੀ ਐਡਾ ਵੱਡਾ ਗਲਾਸ ਐਡਾ ਮੱਗਾ ਉਹਨੂੰ ਡਾਕਟਰ ਨੇ ਮਨਾ ਕੀਤਾ ਉਹਨੇ ਕਿਹਾ ਨਾ ਦੁੱਧ ਪੀਣਾ ਤੇ ਨਾ ਫੜਨਾ ਹਾਏ ਵੀ ਨਾ ਤੂੰ ਪੀ ਸਕਣਾ ਨਾ ਤੂੰ ਫੜ ਸਕਣਾ ਦੋ ਦੋ ਕਤਰੇ ਅੱਖਾਂ 'ਚ ਪਵਾ ਕੇ ਸੌਈ ਮੈਂ ਤੁਹਾਡੀ ਸਾਰਿਆਂ ਦੀ ਭੈਣ ਨਾ ਕੱਢ ਲਾਂਗਾ ਜੇ ਸੁਹਾਗ ਰਾਤ ਨੂੰ ਦੁੱਧ ਨਹੀਂ ਪੀਣਾ ਤੇ ਬਲੋਚ ਨੂੰ ਅੱਗੇ ਵੀ ਸੁਹਾਗ ਰਾਤ ਤੇ ਮਾਰ ਪਈ ਸੀ ਉਹ ਕਿਉਂ ਮਾਰ ਪਈ ਸੀ ਇਹਦੀ ਬੁੱਢੀ ਨੇ ਮੂੰਹ ਨੂੰ ਦੁੱਧ ਲਾਇਆ ਤੇ ਸੌਂ ਗਿਆ ਸੌਂ ਕਾਤੋਂ ਗਿਆ ਇਹ ਨੀਂਦ ਆਈ ਸੀ ਉਹ ਜ਼ਾਰ ਸੀਸੀ ਗੋਲੀ ਨਹੀਂ ਹੁੰਦੀ ਪਾਣੀ ਚ ਪਾਈਏ ਬੇਟਾ ਮੇਰੇ ਨਾਲੀ ਤੇ ਉੱਤੇ ਹੀ ਆਉਂਦੀ ਆਹੋ ਬਲੋਚ ਨੂੰ ਵੀ ਡਾਕਟਰ ਨੇ ਲਿਖ ਕੇ ਦਿੱਤੀ ਅੱਛਾ ਫੇਰ ਜਦੋਂ ਗੋਲੀ ਉੱਤੇ ਆਈ ਤਾਂ ਉਹਦੇ ਉੱਤੇ ਖਲੋ ਕੇ ਝੂਟੇ ਲੈ ਰਹੇ ਮੇਰੀ ਖੈਰ ਬਲੋਚ ਤੰਗ ਹੋਏਗਾ ਜੋ ਕੁਛ ਵੀ ਹੈਗਾ ਮੈਂ ਇਹਦੀ ਖਿਦਮਤ ਕਰਨੀ ਕਿਉਂਕਿ ਮੈਂ ਇਹਨੂੰ ਦਿਲ ਦੇ ਦਿੱਤਾ ਇਹਨੂੰ ਤੇ ਕੋਈ ਰਾਜ ਚੁੰਗਲ ਨਹੀਂ ਦਿੰਦਾ